शिमारू के नए वीडियोस के लिए सब्सक्राइब कीजिए और बेल आइकन को दबाना न भूलें। जिंदगी च लंगर लवाए बड़े भरावा, अज पहली बारी लाइन च लग के लंगर लियाए। असीं ते भरावा च मंद गरीब आ, जद तक लाइन च लग के लंगर ना लईए लंगर स्वाद ही नहीं लगता। वैसे आपां ना 2 रुपए की जंतरी लै के चैक करी, हुण आउण वाले दिनां च कित्थे कित्थे ते कदों कदों मेले लगने ने। मेलियां च लंगर लगणगे तां ही गुजारा होणा ही अपना। पैसे वालों तो पीं बोली पई, 10 रुपये खर्चन की हिम्मत नहीं रह गई हुण। भाजी टके दी ते कमाई नहीं हैगी कितों, मैं तो वापस किताबों वाली दुकान पर लग जाना। मेरी मन तू भी कितने नौकरी पर लग जा। वैसे एक आइडिया आया मेरे दिमाग च। वो आइडिया रह नहीं रही है हुण, आपां अपने आइडियाज की करतूतों से असीं वेख ही चुके हैं। शरीर की कोई थां ऐसी नहीं बची जिथे नील ना पे हो। गल तो भरावा उदों तेरी ठीक है, वैसे जे इस हालत मैनू मेरी माँ वेख ले ना, अगे कहती हूँ आ मेरा लाल, हूँ उन्हें मैंने वेख के कहना आ मेरा नीला। वैसे अपना दोवे की हालत इदा जिदा किसी ने चंगी तरह धो के तो नील दिता हों। वैसे ये आइडिया मेरा बड़ा फिल्मी टाइप आइडिया, जिदा हिंदी फिल्मों नहीं होंगे गरीब हीरो किसी अमीर बंदे का भला कर देता, जो अमीर बंदा जान लगा उन्होंने अपना विजिटिंग कार्ड दे देता, कभी जिंदगी में मेरी जरूरत हो तो मेरे पास चले आना। बस फिर हीरो भी 8वें सीन चे हेल्प लैन पहुँच जाता, आप भी किसी अमीर का भला करिए, वो भी सानू अपना विजिटिंग कार्ड दे के जाएगा, जिंदगी में कभी मेरी जरूरत हो तो मेरे पास चले आना। असी उस सीन की हेल्प मांग लेनी है, 8वां सीन पैन ही नहीं देना। गल तो वैसे तेरी ठीक है, पर आप भला कड़े अमीर का करिए। कहते हैं ना लोड़ कार्ड की मां है। किल पे ना किल चुक, गड्डी दसदी है, समझ गया? समझ गया। कोई हेल्प करिए जी। नहीं यार पेंचर हो गई लगती। लगता नहीं जी, पेंचर हो ही है, 12 नंबर का 4 इंची किल वड़िया टैंक। नहीं दरअसल असी अंदाजा ही लाया जी, देखो मतलब देखने नू लगता एड्डी वड्डी गड्डी है, छोटे मोटे किल नाल पेंचर हो ही नहीं सकती। जे कहो तो स्टपनी बदल दी है जी। कोई फायदा नहीं यार, स्टपनी तो पहले ही पेंचर है। फिर कार्ड वाला सीन तो रह गया जी, इहदा मतलब ओए केड़ा कार्ड वाला सीन भाई? असीं तो सोचा सी तुसीं अमीर आदमी हो, तुहाडी मदद करांगे ते तुसीं अपना विजिटिंग कार्ड सानू दोगे ते कहोगे कभी जिंदगी में हमारी जरूरत पड़े तो जरूर बताना। ओहो वेले हो ते कम दी तलाश हो, ओए हट्टे कट्टे नौजवान हो, मैं तो तुहाडे वर्गे बंदे लभदा फिरदा। मतलब मिलिट्री च भर्ती करदे होई? पर मैं हट्टा कट्टा। ओ चल काका तेरे नालों हट्टा कट्टा कट भी दईए, नौजवान तो तू है गई है, आज तो तुहानू दोनों नू मैं अपने कोल काम ते रख लिया। अच्छा जी। पर असी मतलब काम की करना है दस्या नहीं तुसी। ओले करना की है, अपने वर्गे 20-25 गबरू नू नाल लै के किसी दे प्लाट ते किसी दे मकान ते 2-4 घंटे बह के दारू शारू पी के मुर्गे शुरगे खा के आगे ते आगे अपने पैसे लै गए बस। लै इहदे च साडा की काम होया जी, फिर पैसे कादे मिलने सानू? ओए मेरे शेरो, किसे लोड़वंद गरीब नू कब्जा दवाता, सिंपल। जिदा कुंडा चिटकनिया हैंडल कब्जा उदा ही होना जी? हाँ जी हाँ जी हाँ जी, ऑलमोस्ट इदा ही है। इधर तुसी कब्जा लेके आना ते उधर शाम नू अपना 10-10 हजार रुपया लेके।
ਐਦਾਂ ਕਿੱਦਾਂ ਹੋ ਸਕਦਾ? ਓਏ ਆ ਲਓ ਫੜੋ 5000 ਰੁਪਇਆ ਐਡਵਾਂਸ, ਤੇ ਅੱਜ ਹੀ ਆਪਾਂ ਇੱਕ ਕਬਜ਼ਾ ਲੈਣ ਜਾਣਾ। ਸੌਰੀ ਜੀ, ਵੈਰੀ ਸੌਰੀ। ਸਾਨੂੰ ਜੇ ਪਤਾ ਹੁੰਦਾ ਤੁਸੀਂ ਇੰਨੇ ਨੇਕ ਦਿਲ ਤੇ ਦਿਆਲੂ ਇਨਸਾਨ ਹੋ, ਅਸੀਂ ਆਪਣੇ ਆਪ ਕਿੱਲ ਮਾਰ ਕੇ ਤੁਹਾਡੀ ਗੱਡੀ ਕਦੀ ਨਾ ਪੈਂਚਰ ਕਰਦੇ। ਅੱਛਾ, ਚਲੋ ਕਰੋ ਤਿਆਰੀ ਫਿਰ, ਅੱਜ ਹੀ ਆਪਾਂ ਕਬਜ਼ਾ ਲੈਣ ਚੱਲੀਏ। ਚਲੋ ਕਬਜ਼ਾ, ਚਲੋ ਚਲੋ ਇਸ਼ਾਰਾ ਹੋ ਗਏ ਇੱਧਰ ਜੀ। ਓਏ ਉੱਧਰ ਉੱਧਰ ਉੱਪਰ ਚਲ ਜਵਾ ਭਾਜੀ। ਪਰ ਗੱਲ ਸੁਣੋ, ਇਹ ਸਾਰਿਆਂ ਨੇ ਹੱਥਾਂ 'ਚ ਹਥਿਆਰ ਫੜੇ ਨੇ, ਏਦਾਂ ਕਿਸੇ ਦੇ ਘਰ ਜਾਂਦੇ ਚੰਗੇ ਲੱਗਣੇ ਆ ਭਲਾ? ਓਏ ਕਬਜ਼ਾ ਲੈਣ ਚੱਲੇ ਆ, ਕੋਈ ਵਧਾਈ ਲੈਣ ਨਹੀਂ ਚੱਲੇ ਯਾਰ। ਇੱਕ ਦੋ ਬੰਦੇ ਜਾਓ, ਕਬਜ਼ਾ ਲੈਓ, ਕਿੱਡੀ ਕੁ ਵੱਡੀ ਗੱਲ ਹੈ। ਨਾਲੇ ਯਾਰ ਆਪਾਂ ਨੰਗੇ ਸ਼ਸਤਰ ਫੜੇ ਨੇ ਓਪਨ ਜੀਪ ਦੇ ਵਿੱਚ, ਚੰਗਾ ਨਹੀਂ ਲੱਗਦਾ ਯਾਰ। ਮੈਂ ਕਹਿੰਦਾ ਜੀਪ ਤੇ ਆਪਾਂ ਤਰਪਾਲ ਪਾ ਲਈਏ। ਓਏ ਗੱਡੀ ਸਟਾਰਟ ਕਰ। ਉਹ ਜਗ੍ਹਾ ਜਿੱਥੇ ਅਸੀਂ ਕਬਜ਼ਾ ਲੈਣਾ। ਤੁਸੀਂ ਦੋਵੇਂ ਜਣੇ ਮੈਨੂੰ ਸਿਆਣੇ ਲੱਗਦੇ ਆ, ਤੁਸੀਂ ਅੰਦਰ ਜਾ ਕੇ ਦੇਖੋ ਤੇ ਮੈਨੂੰ ਦੱਸੋ ਕਿ ਮਾਹੌਲ ਠੀਕ ਹੈ। ਮਾਹੌਲ ਅਸੀਂ ਦੇਖ ਲੈਂਦੇ ਜੀ, ਦੇਖੀ ਜਰਾ ਮਾਹੌਲ ਮੂਲ ਦੇਖਣ ਨੂੰ ਅਸੀਂ ਠੀਕ ਹਾਂ ਜੀ ਦੋਵੇਂ। ਬਾਕੀ ਔਖਾ ਆ ਜਾ ਬਈ, ਆ ਜਾ ਮਾਹੌਲ ਵੇਖੀ, ਇਹ ਫੜਾ ਦੇ ਭਰਾਵਾ ਇੱਧਰ ਕਿਸੇ ਨੂੰ, ਅਸੀਂ ਮਾਹੌਲ ਵੇਖ ਕੇ ਆਏ ਜੀ। ਆ ਜਾ ਆ ਜਾ। ਸਤਿ ਸ੍ਰੀ ਅਕਾਲ ਜੀ। ਆਓ ਬਾਈ, ਕਿੱਧਰ ਆਏ? ਉਹ ਜੀ ਕਬਜ਼ਾ ਲੈਣ ਆਏ ਸੀ ਜੀ। ਬਸ ਦੋਵੇਂ ਲੈਣ ਆਏ ਹੋ ਕਬਜ਼ਾ? ਨਹੀਂ ਜੀ, ਬੰਦੇ ਤੇ ਹੋਰ ਵੀ ਹੈਗੇ ਜੀ ਬਾਹਰ, ਉਹ ਜੀਪ 'ਚ ਹੀ ਬੈਠੇ ਜੀ। ਸਾਨੂੰ ਕਹਿੰਦੇ ਵੀ ਤੁਸੀਂ ਦੋਵੇਂ ਜਾ ਕੇ ਲਾਓ ਕਬਜ਼ਾ। ਆਓ ਬਾਈ ਭਲਵਾਨੋ, ਯਾਰਾ ਦਈਏ ਇਹਨਾਂ ਨੂੰ ਕਬਜ਼ਾ ਦੇਣ ਲੱਗੇ ਜੀ। ਮਤਲਬ ਇਹਨਾਂ ਨੇ ਕਿੱਦਾਂ ਕਬਜ਼ਾ ਦੇਣਾ ਹੈ? ਆਹ ਕੀ ਸਾਰਾ ਸਿਸਟਮ ਕੀ ਹੁੰਦਾ ਕਬਜ਼ਾ? ਮਤਲਬ ਇਹ ਕੀ ਕਰਨ ਲੱਗੇ ਭਾਜੀ? ਸ਼ੁਕਰ ਹੀ ਭਰਾਵਾ, ਮੋਟੇ ਭਲਵਾਨ ਦਾ ਦਿਮਾਗ ਵੀ ਮੋਟਾ ਸੀ, ਨਹੀਂ ਤੇ ਆਪਾਂ ਗਏ ਸੀ। ਬੰਦਾ ਪੁੱਛੇ ਵੀ ਤੁਸੀਂ ਜੋ ਇੰਨੇ ਜਾਣੇ ਸਾਡੇ ਪਿੱਛੇ ਭੱਜਣ ਡਏ ਹੋ, ਤੁਹਾਡੇ ਹੱਥ 'ਚ ਬੰਦੂਕ ਬੜੀ ਦੂਰੋਂ ਗੋਲੀ ਮਾਰੋ। ਇਹ ਗੱਲ ਤੇਰੀ ਬਿਲਕੁਲ ਸਹੀ ਆ, ਜੇ ਕਿਤੇ ਭਲਵਾਨ ਦੇ ਦਿਮਾਗ 'ਚ ਆ ਗੱਲ ਆ ਜਾਂਦੀ ਨਾ, ਤੇ ਇੱਕ ਗੋਲੀ ਨਾਲ ਫਿਰ ਦੋ ਬੰਦੇ ਮਰਨੇ ਸੀ। ਉਹ ਕਿੱਦਾਂ? ਤੂੰ ਗੋਲੀ ਨਾਲ ਮਰਨਾ ਸੀ ਤੇ ਮੈਂ ਧਮਕਣਾ। ਇਹ ਤਾਂ ਭਰਾਵਾ ਸ਼ੁਕਰ ਹੀ ਰੱਬ ਦਾ ਤੇ ਉਹ ਮੋਟੇ ਜੇ ਭਲਵਾਨ ਨੂੰ ਠੇਡਾ ਲੱਗਾ ਤੇ ਉਹ ਜਾ ਪਿਆ, ਤੇ ਬਾਕੀ ਭਲਵਾਨ ਉਹਨੂੰ ਚੁੱਕਣ ਲੱਗ ਪਏ। ਅਸੀਂ ਬਚ ਗਏ। ਮੈਂ ਤਾਂ ਹੱਥ ਆ ਹੀ ਚੱਲਿਆ ਸੀ ਭਲਵਾਨਾਂ ਦੇ, ਮੈਨੂੰ ਤਾਂ ਇੱਥੇ ਜਾਣਾ ਸੀ ਉਹਨਾਂ ਨੇ। ਰਾਵਾ ਜੀ, ਅਸੀਂ ਭਲਵਾਨਾਂ ਦੇ ਹੱਥ ਆ ਜਾਂਦੇ ਨਾ ਤੇ ਹਸਪਤਾਲ ਵਾਲਿਆਂ ਨੇ ਸਾਡੇ ਪੁਰਜੇ ਇਕੱਠੇ ਕਰਨੇ ਸੀ, ਤੇ ਬਾਅਦ 'ਚ ਰਿਪੋਰਟ ਇਹ ਆਉਣੀ ਸੀ ਡਾਕਟਰਾਂ ਦੀ ਵੀ 3 ਲਤਾ ਮਿਸਿੰਗ ਨੇ, 27 ਦੰਦ ਨਹੀਂ ਲੱਭ ਰਹੇ, 2 ਡੇਲਿਆਂ ਦਾ ਨਹੀਂ ਪਤਾ ਲੱਗ ਰਿਹਾ। ਸਾਡੇ ਦੋਵਾਂ ਦੇ ਪੁਰਜੇ ਜੋੜ ਜੋੜ ਕੇ ਇੱਕੋ ਬੰਦਾ ਬਣਾਉਣਾ ਸੀ ਉਹਨਾਂ ਨੇ, ਤੇ ਨਾ ਉਹ ਘੁੱਗੀ ਬਣਨਾ ਸੀ ਨਾ ਬਿੱਲੂ, ਉਹਦਾ ਨਾਂ ਰੱਖਣਾ ਸੀ ਘੁੱਲੂ।
ਮੈਂ ਤੇ ਭਰਾਵਾ ਹੁਣ ਦਾੜੀ ਵਧਾ ਲੈਣੀ ਆ। ਭਲਵਾਨ ਫੇਰ ਨਾ ਕਿਤੇ ਮੈਨੂੰ ਪਛਾਣ ਲੈਣ ਰਾਹ ਜਾਂਦਿਆਂ ਨੂੰ। ਵੈਸੇ ਇੱਕ ਗੱਲ ਦੀ ਨਸੀਹਤ ਆ ਗਈ ਓ ਭਰਾਵਾ, ਜੋ ਸਵਾਦ ਨੇਕ ਕਮਾਈ ਔਰ ਹੱਕ ਹਲਾਲ ਦੀ ਕਮਾਈ ਜਾਣਾ, ਉਹ ਇਹਨਾਂ ਗੰਦੇ ਕੰਮਾਂ 'ਚ ਕਿੱਥੇ। ਇਹ ਕੁੱਤੇ ਕੰਮ ਕਦੇ ਵੀ ਸਕੂਨ ਨਹੀਂ ਦੇ ਸਕਦੇ ਬੰਦੇ ਨੂੰ। ਸਦਕੇ ਜਾਈਏ ਗੁਰਦਾਸ ਮਾਨ ਸਾਹਿਬ ਦੇ, ਕਿੱਡੀ ਵੱਡੀ ਗੱਲ ਆਖੀ ਉਹਨਾਂ ਨੇ, ਵੀ ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ। ਚੰਗਾ ਬਾਈ ਫਿਰ ਮੈਂ ਚੱਲਦਾ। ਕਿਉਂ ਕੀ ਹੋ ਗਿਆ? ਬਸ ਇਹ ਬੂਟ ਪਾਲਸ਼ਾਂ ਦਾ ਕੰਮ ਰਹਿ ਗਿਆ, ਲੱਗਦਾ ਇਹ ਵੀ ਕਰਾਏਗਾ ਹੁਣ ਮੇਰੇ ਕੋਲ। ਲੈ ਮੈਨੂੰ ਤਾਂ ਅਕਲ ਹੀ ਹੋਣ ਆਈ ਹੈ ਕਿ ਬੰਦੇ ਦੀ ਸੋਚ ਛੋਟੀ ਵੱਡੀ ਹੁੰਦੀ ਹੈ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਕੰਮ ਤਾਂ ਕਿਤਾਬਾਂ ਵਾਲੀ ਦੁਕਾਨ 'ਤੇ ਵੀ ਛੋਟਾ ਨਹੀਂ ਹੈਗਾ ਭਰਾਵਾ, ਜਾ ਕੇ ਪਤਾ ਕਰਦਾ ਜੇ ਪਾਓ ਕਿਤੇ ਰੱਖ ਲਏ ਦੁਬਾਰਾ ਤੇ। ਬਿੱਲੋ ਅਰੇ ਰੁਕ ਰੁਕ ਰੁਕ, ਚਾਹ ਦਾ ਕੱਪ ਬਣਾਈ ਯਾਰ, ਇੱਕ ਹੋਰ ਪਹਿਲੀ ਤਾਂ ਠੰਡੀ ਹੋ ਗਈ। ਅਰੇ ਓ ਮੱਖਣਾ, ਅਰੇ ਪਿਲਾ ਜ਼ਰਾ ਦੂਧ ਆ ਬੜੀਆਂ ਸਭ ਪੱਤੀ ਡਾਲ ਕੇ। ਬੱਲੇ ਹੋ ਤੇਰੇ, ਅਸੀਂ ਚਾਹ ਆਰਡਰ ਕਰੀਏ ਤੇ ਤੂੰ ਰਕਸ਼ੇ ਚਲਾ ਕੇ ਦੁੱਧ 'ਚ ਪੱਤੀਆਂ। ਦਾਦੀ ਰਿਕਸ਼ਾ ਤੋਂ ਮੈਂ ਚਲਾਤੀ ਸੀ 1998 ਮੈਂ, ਹੁਣ ਤਾਂ ਰੱਬ ਕੀ ਦਇਆ ਨਾਲ ਅਸੀਂ ਆਪਣਾ ਖੁਦ ਕਾ 20-25 ਰਿਕਸ਼ਾ ਪਾਈ। ਬੰਦਾ ਰਿਕਸ਼ਾ ਚਲਾਤੀ ਹੈ, ਸਾਨੂੰ ਪੈਸੇ ਆਤੀ ਹੈ। ਔਰ ਭਾਜੀ ਔਰ ਆਜ ਜੋ ਹੈ ਸਾਡਾ ਗੱਡੀ ਕਾ ਡਰਾਈਵਰ ਪਹੁੰਚ ਗਈ, ਤਾਂ ਇਸ ਲਈ ਅਸੀਂ ਸੋਚਿਆ ਕਿ ਸਾਰਾ ਦਿਨ ਗੱਡੀ ਵੇਲਾ ਖੜੀ ਰਹਿਣਾ ਹੈ ਕੀ ਫਾਇਦਾ ਹੈ, ਚਲੋ ਖੁਦਾ ਹੀ ਗੱਡੀ ਚਲਾਤੇ ਹੈ। ਔਰ ਭਾਜੀ ਗੱਡੀ ਚਲਾਉਣ ਦੇ ਦੋ ਫਾਇਦੇ ਹੈ, ਇੱਕ ਤਾਂ ਸਰੀਰ ਕਾ ਕਸਰਤ ਹੋ ਜਾਂਦੀ ਹੈ ਔਰ ਦੂਸਰਾ ਜੇਬ ਮੈਂ ਪੈਸਾ ਤੇਲਾ ਆਤੇ ਹੈ। ਤੂੰ ਤਾਂ ਮੇਰੀਆਂ ਅੱਖਾਂ ਖੋਲ ਦਿੱਤੀਆਂ ਯਾਰ, ਜੇ ਬੰਦਾ ਤਰੱਕੀ ਕਰਨ ਵਾਲਾ ਹੋਵੇ ਤਾਂ ਇਹਦਾ ਮਤਲਬ ਰਿਕਸ਼ਾ ਚਲਾ ਕੇ ਵੀ ਤਰੱਕੀ ਕੀਤੀ ਜਾ ਸਕਦੀ ਹੈ। ਭਾਈ ਸਾਹਿਬ ਵੈਸੇ ਤੁਹਾਡੇ ਕੋਲੋਂ ਜੇ ਰਿਕਸ਼ਾ ਲੈਣਾ ਹੋਵੇ ਕਿਸੇ ਨੇ ਤਾਂ ਮਤਲਬ ਕੀ ਕਰਨਾ ਪੈਂਦਾ ਉਹਨੂੰ? ਉਹ ਸਰਦਾਰ ਜੀ, ਇਸਮੇ ਕਿਹੜਾ ਪ੍ਰਧਾਨ ਮੰਤਰੀ ਕੀ ਗਵਾਹੀ ਕਾ ਲੋੜ ਪੈਣਾ, ਸਿਰਫ 4000 ਰੁਪਇਆ ਸਿਕਿਉਰਿਟੀ ਦੇਣਾ ਔਰ ਰਿਕਸ਼ਾ ਲੈ ਜਾਣਾ। 4000 ਇੰਨੇ ਕੁ ਤਾਂ ਵੈਸੇ ਬਚੇ ਹੋਣੇ ਆ ਜੀ ਮੇਰੇ ਕੋਲ।